ਸਾਡੀਆਂ ਦੁਆਵਾਂ ਆਪਣੀ ਬਾਰਗਾਹ ਵਿੱਚ ਮੁਸਤਜਾਬ ਫਰਮਾ, ਵਾਰਿਸੇ ਜ਼ਮਾਨਾ ਦੇ ਜ਼ਹੂਰ ਵਿੱਚ ਤਾਜੀਲ ਫਰਮਾ, ਇਹਨਾਂ ਦੁਆਈ ਦੀ ਕਬੂਲੀਅਤ ਵਾਸਤੇ ਮਿਲ ਕੇ ਸਲਵਾਤ ਆਪਣੀ ਆਪਣੀ ਹਾਜ਼ਰੀ ਦੀ ਕਬੂਲੀਅਤ ਵਾਸਤੇ ਸਲਵਾਤ ਵਾਰਿਸੇ ਜ਼ਮਾਨਾ ਦੇ ਲਾਹੌਰ ਦੀ ਤਾਜ਼ੀਲ ਵਾਸਤੇ ਸਲਵਾਤ ਮੁਹੰਮਦ ਮੁਹੰਮਦ أعوذ بالله من الشيطان اللعين الرجيم بسم الله الرحمن الرحيم الحمد لله رب العالمين الصلاة والسلام على أشرف الأنبياء والمرسلين أما بعد بسم الله الرحمن الرحيم الحق ما علي وعلي ما الحق الصلوات میں تواڈا وقت بچاؤن واسطے خطبہ ہی پورا نہیں پڑھا خطبہ تھوڑا پڑھن دی اے وجہ نہیں جو میں تھوڑا پڑھ ساں ਮੈਂ ਟਾਈਮ ਆਪਣਾ ਪੂਰਾ ਪੜ ਸਮਝ ਆਉਂਦੀ ਪਈ ਮੇਰੀ ਗੁਜ਼ਾਰਿਸ਼ ਆ ਟੁਰਦਿਆਂ ਵਾਲਾ ਕੱਲ ਇਹ ਤਾਂ ਕੋਈ ਨਾ ਆਖੇ ਦੋਖਾ ਕੀਤੇ ਸੀ ਟਾਈਮ ਥੋੜ੍ਹਾ ਦੱਸੇ ਸੀ ਅਤੇ ਢੇਰ ਪੜ ਗਏ ਢੇਰ ਦੱਸੇ ਸੀ ਅਤੇ ਥੋੜ੍ਹਾ ਪੜ ਗਏ ਇਹ ਗਿੱਲਾ ਸ਼ਿਕਵਾ ਚੰਗਾ ਨਹੀਂ ਆਪੂ ਨਹੀਂ ਹਦੀਸੇ ਰਸੂਲ ਸਕਲਾਇਨ ਤਿਲਾਵਤ ਕੀਤੀ ਹੈ ਹੱਕ ਅਲੀ ਨਾਲ ਅਲੀ ਹੱਕ ਨਾਲ ਅਗੂ ਪੈਗੰਬਰ ਫਰਮਾਇਆ ਹੱਕ ਦੀ ਇਤਬਾਹ ਕਰੋ ਤਾਂ ਕਿ ਨਿਜਾਤ ਪਾ ਵਜੋ ਸਾਹਬੀ ਰਸੂਲ ਹੈ ਬਾਰਗਾਹ ਰਿਸਾਲਤ ਹੀ ਚਾ ਖੜੇ ਅਤੇ ਹੱਥ ਜੋੜ ਕੇ ਆਦ ਖੜੇ ਮੌਲਾ ਤੁਹਾਡੀ ਹਦੀਸ ਸੁਣੀਏ ਜੋ ਹੱਕ ਦੀ ਇਤਬਾਹ ਕਰੋ ਘਰ ਛੋੜ ਕੇ ਤੁਹਾਡੀ ਖਿਦਮਤ ਹੀ ਚਾਹਿਆ ਹੱਕ ਦਿਖਾਓ ਜੋ ਮੈਂ ਇਤਬਾਹ ਕਰ ਸਕਾਂ ਹੱਕ ਦਿਖਾਓ ਜੋ ਮੈਂ ਇਤਬਾਹ ਕਰ ਸਕਾਂ ਫਰਮਾਇਆ ਇਬਨ ਮਸੂਦ ਜੇ ਹੱਕ ਦੇਖਣਾ ਹੈ ਤਾਂ ਮਸਜਿਦ ਨਬਵੀਏ ਚ ਲਗਾਵਾ ਇਬਨ ਮਸੂਦ ਆਦੇ ਰਸੂਲ ਦੀ ਸੁਣ ਕੇ ਮੈਂ ਮਸਜਿਦ ਨਬਵੀਏ ਚ ਗਿਆ ਇੱਕੋ ਨਮਾਜ਼ੀਏ ਮਸਰੂਫ ਹੈ ਨਮਾਜ਼ ਅਤੇ ਕਰੀਬ ਆ ਕੇ ਸੁਝਾ ਤੈਮ ਹਸਨਾ ਇਹਦਾ ਬਾਬਾ ਸਲਾਮ ਮਸਰੂਫ ਹੈ ਨਮਾਜ਼ ਅੱਜ ਮੈਂ ਇੰਤਜ਼ਾਰ ਵਿੱਚ ਖੜਾਂ ਜੋ ਨਮਾਜ਼ ਤਮਾਮ ਹੋਵੇ ਅਤੇ ਮੈਂ ਆਪਣੇ ਆਕਾ ਦਾ ਸਲਾਮ ਹੀ ਕਰਾਂ ਬਹੁਤ ਸਹੀ ਘਿਨਾ ਅਤੇ ਨਮਾਜ਼ ਮੁਕੈਸ ਅਤੇ ਦਸ ਅਤੇ ਦੁਆ ਬੁਲੰਦ ਕੀਤੇ ਨਸ ਅਦਾ ਬੈਠੇ ਪਾਲਣੇ ਵਾਲਾ ਅੱਲਾਹ ਤੇ ਕੋ ਮੁਹੰਮਦ ਦੀ ਰਿਸਾਲਤ ਦਾ ਵਾਸਤੇ ਮੇਰੇ ਗੁਨਾਹਗਾਰ ਸ਼ੀਆ ਦੇ ਗੁਨਾਹ ਮਾਫ ਕਰ ਮੈਂ ਵਤਨ ਨਾ ਤੁਹਾਡੇ ਘਰ ਦਾ ਅਦੇ ਬਸ ਇਹ ਦੁਆ ਸੁਣੀ ਵਕਤ ਮੈਂ ਮੁਸਾਫਾ ਕੀਤਾ ਕਦਮ ਬੋਸੀ ਕੀਤੀ ਅਤੇ ਵਾਪਸ ਸੱਟਾਂ ਜੋ ਵੰਜ ਕੇ ਅੱਲਾਹ ਦੇ ਰਸੂਲ ਕੋ ਦੱਸਾਂ ਮੈਂ ਪੁੱਛੇ ਜੋ ਹੱਕ ਦਿਖਾ ਤੁਸਾਂ ਭੇਜੇ ਮਸਜਿਦ ਅਤੇ ਮਸਜਿਦ ਵਿੱਚ ਮੈਂ ਕਹਿ ਕੁ ਡਿੱਠਾ ਇਹੋ ਦੱਸਾਂ ਆਦੇ ਮੈਂ ਵਲਾ ਵਾਪਸ ਆਇਆ ਜਿੱਥੇ ਮੈਂ ਕੋ ਰਸੂਲ ਟੋਰਾ ਉੱਥਾਂ ਅੱਲਾਹ ਦਾ ਨਬੀ ਮਸਰੂਫ ਹੈ ਨਮਾਜ਼ ਹੈ ਅਦੇ ਮੈਂ ਇੰਤਜ਼ਾਰ ਵਿੱਚ ਖੜਾਂ ਪੈਗੰਬਰ ਨਮਾਜ਼ ਮੁਕਾਵੇ ਤਾਂ ਮਸਜਿਦ ਵਾਲੀ ਦੱਸਾਂ ਬਸ ਪੈਗੰਬਰ ਨਮਾਜ਼ ਮੁਕਾਈਏ ਅਤੇ ਦਸ ਤੇ ਦੁਆ ਬੁਲੰਦ ਕੀਤਨ ਪਾਲਣੇ ਵਾਲਾ ਅੱਲਾਹ ਤੇ ਕੋ ਅਲੀ ਦੀ ਇਮਾਮਤ ਦਾ ਵਾਸਤੇ ਮੇਰੀ ਗੁਨਾਹਗਾਰ ਉਮਰ ਦੇ ਗੁਨਾਹ ਮਾਫ ਕਰ ਨਹੀਂ ਮੈਂ ਪੜ੍ਹ ਛੋੜਾ ਅਤੇ ਤੈਂ ਸੁਣ ਛੋੜਾ ਇਬਨ ਮਸੂਦ ਆ ਦੇ ਮੈਂ ਬੇਹੋਸ਼ੀ ਕੇ ਡਹਿ ਪਿਆ ਮੈਂ ਕੁਫਾਕਾ ਆਏ ਤਾਂ ਮੈਂ ਡਿੱਠਾ ਜੋ ਰਸੂਲ ਮੇਰੀ ਸਿਰਾਂ ਦੀ ਬੈਠਾ ਅਤੇ ਮੇਰੇ ਮੁੰਡੇ ਹਲਾਲ ਆ ਕੇ ਬੈਠਾ ਦਾ ਇਬਨ ਮਸੂਦ ਇਮਾਨ ਤੋਂ ਬਾਅਦ ਕੋਫਰ ਮੈਂ ਹੱਥ ਜੋੜੇ ਨੇ ਮੌਲਾ ਮੈਂ ਕੋਫਰ ਤਾਂ ਨਹੀਂ ਕੀਤਾ ਬੇਹੋਸ਼ ਕਿਉਂ ਹੈ ਮੌਲਾ ਮੈਂ ਪੁੱਛੇ ਜੋ ਹੱਕ ਦਿਖ ਲਓ ਤੁਸਾਂ ਭੇਜੇ ਮਸਜਿਦ ਉੱਥੇ ਹਨ ਅਲੀ ਉਹ ਦੁਆ ਬੈਠੇ ਮੰਗਦੇ ਹਨ ਮਾਲਕ ਤੇ ਤੂੰ ਮੁਹੰਮਦ ਦੀ ਨਬੂਅਤ ਦਾ ਵਾਸਤਾ ਹੈ ਮੇਰੀ ਗੁਨਾਹਗਾਰ ਸ਼ੀਆ ਦੇ ਗੁਨਾਹ ਮਾਫ਼ ਕਰ
ਵੱਲ ਆਇਆ ਤਾਂ ਤੁਸਾਂ ਦੁਆ ਪੇ ਮੰਗਦੇ ਆਵੇ ਮਾਲਕ ਤੇ ਕੁਲੀ ਦੀ ਇਮਾਮਤ ਦਾ ਵਾਸਤਾ ਹੈ। ਮੇਰੀ ਗਾ ਗੁਨਾਹਗਾਰ ਉਮਤ ਦੇ ਗੁਨਾਹ ਮਾਫ਼ ਕਰ। ਅਲੀ ਤਾਂ ਤੁਹਾਡੀ ਨਬੂਆਤ ਦਾ ਵਾਸਤਾ ਦੇਵੇ, ਜੋ ਤੁਸਾਂ ਨਬੀ ਹੋ ਤੁਹਾਡਾ ਉਮਤੀ ਹੈ, ਤੁਸਾਂ ਅਲੀ ਦੀ ਵਿਲਾਇਤ ਦਾ ਵਾਸਤਾ ਕਿਉਂ ਦਿੱਤੇ? ਹੁਣ ਮੈਂ ਦੇਦਾ ਮਜਲਿਸ ਕੌਣ ਬੈਠਾ ਸੁਣਦੇ, ਇਮਤਿਹਾਨ ਗਿਣਨ ਕੌਣ ਆਇਆ ਬੈਠੇ? ਪੈਗੰਬਰ ਫਰਮਾਇਦਾ ਇਬਨ ਮਸੂਦ ਸੁਣ, ਮੈਂ ਕੋ ਕਸਮ ਹੈ ਉਸ ਜ਼ਾਤ ਦੀ ਜਿਹਦਾ ਕਬਜ਼ਾ ਹੈ ਕੁਦਰਤ ਚ, ਮੈਂ ਮੁਹੰਮਦ ਦੀ ਜਾਨ ਹੈ, ਮੈਂ ਮੁਹੰਮਦ ਕੋ ਅਲੀ ਕਨੇ ਵੱਡਾ ਵਸੀਲਾ ਹੀ ਨਹੀਂ ਲੱਭਦਾ ਜਿਹਦਾ ਵਾਸਤਾ ਮੈਂ ਉਹਦੀ ਬਾਹਰਗਾਹ ਵਿੱਚ ਚੜਿਆ। ਸਲਾਮਤ ਰਹੋ, ਵਸਦੇ ਰਹੋ, ਵੱਲਾ ਬਾਵੇ ਆਬਾਦ ਰਹੋ। ਜਦੋਂ ਹੀ ਰੌਲਾ ਪੋਸੀ ਅਲੀ ਦੀ ਵਿਲਾਇਤ ਤੇ ਪੋਸੀ, ਜਦੋਂ ਹੀ ਕੋਈ ਸਵਾਲ ਕਰੇ ਸੀ ਅਲੀ ਦੀ ਵਿਲਾਇਤ ਦਾ ਕਰੇ ਸੀ, ਜਦੋਂ ਹੀ ਕੋਈ ਪੁੱਛ ਸੀ ਅਲੀ ਦੀ ਵਿਲਾਇਤ ਦਾ ਪੁੱਛ ਸੀ। ਇਹ ਕਦਾਂ ਕਹੀਂ ਨਹੀਂ ਪੁੱਛਾ ਵੁਜ਼ੂ ਦੇ ਵਾਜਿਬਾਤ ਕਿਤਨੇ ਨੇ, ਇਹ ਕਦਾਂ ਕਹੀਂ ਨਹੀਂ ਪੁੱਛਾ ਜੋ ਨਮਾਜ਼ ਦੇ ਰੁਕਨ, ਸਮਝ ਆਉਂਦੀ ਪਈ ਮੇਰੀ ਗੁਜ਼ਾਰਿਸ਼ ਦੀ, ਨਮਾਜ਼ ਦੇ ਰੁਕਨ ਕਿਤਨੇ, ਇਹ ਕੋਈ ਨਹੀਂ ਪੁੱਛਦਾ ਜੋ ਨਮਾਜ਼ ਦੇ ਵਾਜਿਬਾਤ। ਹੁਣ ਕੌੜੀਆਂ ਗਾਲੀਆਂ ਆ ਗਈਆਂ, ਅਲੀ ਤੇ ਬਾਇਸ ਥੀ ਸੀ, ਜੇ ਕੋ ਆਪਣਾ ਪਤਾ ਨਹੀਂ ਮੈਂ ਕੌਣ ਨਾ ਹੋ, ਅਲੀ ਤੇ ਬੈਸਾਂ ਵਦਾ ਕਰੇਂਦੇ। ਹਦੀਸ ਹੈ ਪੈਗੰਬਰ ਅਲ ਹਸਨ ਵਲ ਹੁਸੈਨ ਸੈਯਦਾ ਸ਼ਬਾਬ ਅਹਲ ਅਲ ਜੰਨਾ, ਹਸਨ ਤੇ ਹੁਸੈਨ ਜਵਾਨਾਂ ਨੇ ਜੰਨਤ ਦੇ, ਮਜਬੂਰੀ ਇਹ ਹੈ ਇੱਥਾਂ ਹੀ ਹਦੀਸ ਕੋ ਰੋਕ ਕੇ ਮੌਲੀ ਤੁਹਾਡੀ ਗਰਦਨ ਘੁੱਟ ਵੈਨਣ, ਅਗਲਾ ਜੁਮਲਾ ਅਗਰ ਦੱਸ ਵੈਂਦੇ ਤਾਂ ਤੁਸਾਂ ਕੋ ਪੁੱਛਣ ਦੀ ਲੋੜ ਨਾ ਪਾਉਂਦੀ। ਨਹੀਂ ਨਹੀਂ ਤੂੰ ਚੁੱਪ ਕਰ ਤਾਂ ਕਿਆ ਕਿਸੇ ਮੈਂ ਮੈਂਬਰ ਛੋੜ ਦੇ ਸਾਂ, ਨਹੀਂ ਦਲੀਲ ਦੇਵਣ ਲੱਗਾ ਅਲੀ ਦੀ ਵਿਲਾਇਤ ਤੇ, ਕਿਤਾਬ ਵਿੱਚ ਨਹੀਂ ਦੇਵਣ ਲੱਗਾ, ਤੇਰੀ ਨਮਾਜ਼ ਵਿੱਚ ਦੇਵਣ ਲੱਗਾ ਜਿਹੜੀ ਰੋਜ਼ਮਰਾ ਪੜ੍ਹਦੇ। ਅਗਰ ਇਹ ਨਮਾਜ਼ ਫਕਤ ਜ਼ਬਾਨੀ ਨਾ ਪੜ੍ਹਦਾ, ਇੱਥੋਂ ਪੜ੍ਹਦਾ, ਬੇਮਾਰਫਤ ਨਾ ਪੜ੍ਹਦਾ ਤੇ ਮਾਰਫਤ ਨਾਲ ਪੜ੍ਹਦਾ, ਤੇ ਕੋ ਨਮਾਜ਼ ਦੱਸੈਂਦੀ ਅਲੀ ਕਿੱਥਾਂ ਕਿੱਥਾਂ ਹੈ? ਹੈਦਰੀ ਨਮਾਜ਼, ਨਮਾਜ਼ ਦੱਸੈਂਦੀ ਜੋ ਅਲੀ, ਪੁੱਛਣਾ ਨਾ ਪਾਉਂਦਾ, ਕਿਤਾਬਾਂ ਦੀ ਵਰਗਰਦਾਨੀ ਨਾ ਕਰਨੀ ਪਾਉਂਦੀ, ਮੌਲਵੀ ਦੇ ਸਾਹਮਣੇ ਗੋਡੇ ਨਾ ਟੇਕਣੇ ਪਾਉਂਦੇ, ਤੇ ਕੋ ਤੇਰੀ ਨਮਾਜ਼ ਦੱਸੈਂਦੀ ਜੋ ਅਲੀ ਕਿੱਥਾਂ ਕਿੱਥਾਂ ਹੈ? ਸੁਣਾ ਰੱਖਦੇ ਨਾ, ਅਲ ਹਸਨ ਵਲ ਹੁਸੈਨ ਸੈਯਦਾ ਸ਼ਬਾਬੇ ਅਹਲ ਅਲ ਜੰਨਾ, ਹਸਨ ਤੇ ਹੁਸੈਨ ਜਵਾਨਾਂ ਨੇ ਜੰਨਤ ਦੇ ਸਰਦਾਰ, ਇਹਦਾ ਅਗਲਾ ਹਿੱਸਾ ਹੈ ਇਹਨਾਂ ਦਾ ਬਾਬਾ ਇਹਨਾਂ ਤੂੰ ਅਫਜ਼ਲ ਹੈ, ਨਹੀਂ ਇਹਨਾਂ ਦਾ ਬਾਬਾ ਇਹਨਾਂ ਤੂੰ ਅਫਜ਼ਲ ਹੈ। ਹੁਣ ਦੱਸਾ ਸਾਰੇ ਨਮਾਜ਼ੀ ਬੈਠੇ ਹੋ, ਕੋਈ ਪੜ੍ਹੇ ਤਾਂ ਕੋਈ ਨਾ ਪੜ੍ਹੇ ਤਾਂ ਹਿਵੇ ਨਮਾਜ਼ੀ? ਹੁਣ ਕੁਰਾਨ ਚਾਹ ਦੇਵਾਂ, ਜਿਹੜਾ ਨਹੀਂ ਪੜ੍ਹਦਾ ਤੇ ਮੁਖਾਲਫ ਨਹੀਂ ਉਹ ਬੇਨਮਾਜ਼ ਨਹੀਂ, ਨਹੀਂ ਪੜ੍ਹਦਾ ਕੋਹਤਾ ਹੀ ਤਸਲੀਮ ਕਰੇਂਦੇ ਉਹ ਬੇਨਮਾਜ਼ ਨਹੀਂ, ਨਹੀਂ ਪੜ੍ਹਦਾ ਗਲਤੀ ਮੰਨੀ ਖੜਾ ਉਹ ਬੇਨਮਾਜ਼ੀਆਂ ਸ਼ੁਮਾਰ, ਊ ਵਾਸਤੇ ਕਜ਼ਾ ਹੈ। ਜਿਹੜਾ ਨਮਾਜ਼ ਦਾ ਮੁਖਾਲਫ ਹੈ ਉਹ ਤਾਰੇ ਕੋ ਸਲਾਹ ਤੇ ਉਹਦੀ ਕਜ਼ਾ ਹੀ ਕੋਈ ਨਹੀਂ, ਸਮਝ ਆਉਂਦੀ ਪਈ ਮੇਰੀ ਗੁਜ਼ਾਰਿਸ਼ ਦੀ? ਅੱਛਾ ਜਿਹੜੇ ਪੜ੍ਹਦੇ ਜਿਹੜੇ ਨਹੀਂ ਪੜ੍ਹਦੇ, ਇਹ ਮੈਂ ਕੋਈ ਯਕੀਨ ਹੈ ਨਮਾਜ਼ ਤੋਂ ਅਕਵਾਉਂਦੀ ਹੈ, ਕਦੇ ਨਾ ਕਦੇ ਪੜ੍ਹਦੇ ਹੀ ਹੋ ਸੋ, ਤੇ ਮੈਂ ਕੋਈ ਯਕੀਨ ਹੈ ਸਾਰੇ ਅਲੀ ਵਾਲੇ ਵੇ ਹਰ ਰੋਜ਼ ਪੜ੍ਹਦੇ ਵੇ। ਅੱਜ ਤੁਹਾਡੇ ਕੋਲ ਪੁੱਛਦਾ ਕੁਰਾਨ ਦੀ ਆਇਤ ਇੱਕ ਪੜ੍ਹ ਕੇ, ਇਨ ਅੱਲਾਹ ਵ ਮਲਾਇਕਾਤਹੁ ਯੁਸੱਲੂਨਾ ਅਲੈ ਨਬੀ, ਯਾ ਅਯੁਹੱਲ ਲਜ਼ੀਨਾ ਆਮਨੂ ਸੱਲੂ ਅਲੈਹਿ ਵਸੱਲਿਮੂ ਤਸਲੀਮਾ। ਮਾਲਿਕਾ ਦੇ ਦਰੂਦ ਪੜ੍ਹਦਾ ਮੈਂ, ਮੇਰੇ ਮਲਾਇਕਾ ਬਲਾ ਹਰ ਕੋਈ ਨਾ ਜਿਹਦੇ ਕੋਲ ਈਮਾਨ ਹੈ ਊ ਕੁ ਮੈਂ ਅੱਲਾਹ ਦੀ ਦਾਵਾ ਤੇ ਤੁਸੀਂ ਪੜ੍ਹੋ ਦਰੂਦ ਮੁਹੰਮਦ ਤੇ ਮੁਹੰਮਦ ਦੀ ਆਲ ਤੇ। ਅੱਛਾ ਹੁਣ ਦਰੂਦ ਕਿਵੇਂ ਪੜ੍ਹਦੇ ਵੇਰੇ ਖਾਂ, ਇੱਕ ਦਫ਼ਾ ਪੜ੍ਹੋ ਹਾਂ ਪੜ੍ਹ ਗਿੰਦੇ ਤੇ ਕੋ ਤਰਸੱਲੇ ਨਾਲ ਆਰਾਮ ਨਾਲ ਸਕੂਨ ਨਾਲ ਪੜ੍ਹੋ ਤੇ ਦੇਖੋ ਜੋ ਕੇ ਪਏ ਪੜ੍ਹਦੇ ਹੋ, ਇੱਕ ਦਫ਼ਾ ਬਲਾ ਪੜ੍ਹੋ। ਹੁਣ ਪੜ੍ਹ ਗਿੰਦੇ ਤੇ ਤੂੰ ਅਗਵਾਂ ਦੇ ਦਰੂਦ ਏ ਮੁਹੰਮਦ ਤੇ ਮੁਹੰਮਦ ਦੀ ਆਲ ਤੇ, ਹੁਣ ਆਲ ਗੋਲੋ ਆਲ ਕਹਿ ਕੁ ਸਦਾਵੇ ਨਹੀਂ ਛੋੜਾ ਲਗਾ ਤੱਕ ਮੈਂਬਰ ਜੇ ਤੱਕ ਅਲੀ ਨਮਾਜ਼ ਵਿੱਚ ਮਨਵੇਸਾਂ ਨਹੀਂ।
عورت والی نماز چوں جیڑی پڑھ دے ہو اسے نماز چوں درود پڑھے محمد تے محمد دی آل تے ہن پہلے آل بولو آل کہ کو سداوے اگر سل بھی سدے سو تو سیدا ہے سل بچوں سیدا سیدا دی اولاد اگوں حسن تے حسین فقط حسن تے حسین نہیں انہاں دے حصے دیاں بھیڑی وچ درود پڑھ کیتا نہیں ہن دسو ایک رکعت وچ درود کتنے دفعہ پڑھنا پوندے میں آخے معرفت نال بندہ پڑھے تو پتا ہوئے رٹے رٹائے نال پڑھنا سوکھا ہے معرفت نال پڑھنا ایک رکعت اگر پڑھتا پیا بندہ فقط ایک رکعت اللہ اکبر اور ایک رکعت ہے بھی تو صحیح نا جڑے تہجد پڑھتے انہوں کو چنگا پتا ہے جڑا نیڑے ہی نہ لگے ان کو میں کیویں سمجھاواں ایک رکعت اگر پڑھو تو درود پانچ دفعہ پڑھنا پوندے او میں صدقے تھیواں تھوارے توں ایک رکعت پڑھو تو درود کتنے دفعہ پڑھنا پوندے پانچ دفعہ اگر دو رکعت پڑھو تو درود پڑھنا پوندے نو دفعہ رکعت ترائے پڑھو تو درود پڑھنا پوندے تیرہ دفعہ رکعت چار ہوئے تو درود پڑھنا پوندے سولہ دفعہ کچھ سمجھ آتی پی ہے میری گزارش دی رکعت ہی کے درود پانچ دفعہ چار دفعہ مستحب ایک دفعہ واجب گل سمجھے سا تو میں آخر ممبر چھڑے سا مصائب نہ پیا پڑھ سا ایک رکعت پڑھی اس درود پانچ دفعہ جی اگر گنن لگو اللہ اکبر الحمد سورت ولاؤ تو کنوت کنوت مکسی تے درود پڑھ سو رکو اچ ویسو رکو مکسی تے درود پڑھ سو سجدے اچ ویسو سجدہ مکسی تے درود پڑھ سو ولا اٹھ سو تے ولا سجدہ دے سو درود پڑھ سو ولا تشاہد مکسی سلام تو پہلے صلوات واجے بے ایک رکعت وچ پانچ دفعہ دو رکعتاں درود نو دفعہ ہن سمجھائی ونجا اگر دو رکعتاں درود کتنے دفعہ ہے نو دفعہ آٹھ دفعہ مستحب ہے ایک دفعہ واجب ہے رکعتاں تراہن تا درود تیرہ دفعہ یارہ دفعہ مستحب ہے دو دفعہ واجب ہے نمیاں گالی کھڑا کرے نا وہ نماز کھڑا دسے نا جڑی اگے پڑھتے ہیں اگر رکعتاں چار ہیں چودہ دفعہ مستحب ہے چودہ دفعہ دو دفعہ واجب ہے ولا سن چودہ دفعہ مستحب دو دفعہ واجب ہر تشہد سلام تو پہلے جڑا درود پڑھ دیں تشہد مکن تو فوراً بعد جڑا درود پڑھ دیں اے درود واجب ہی کوئی ملا کسے کمزور روایت چی نہیں دس سکتا جو تشہد تو بعد درود مستحب ہوئے تشہد تو بعد درود واجب ہے مالک دے اگر تشہد تو بعد سلام تو پہلے درود نس پڑا ملائکہ ان دی نماز ان دے منہ تے مارو ان دے سجدے قبول نہیں ہن میری پہلی گال یاد رکھائے درود کیویں پڑھانے اللہم صلی علی محمد یوں و آل محمد اگر آل چھکائی گھنا و دھیئے محکومہ دا نہ چاہتا نماز ٹھیک ہے حاکم دا چاہتا باطل ہے حیدری سیدہ تو بعد دو بچڑے آل دھی پوتر حسن تے حسین اگر حسن تے حسین دا نہ تشاہد چاو واجب ہے واجب اے درود واجب ہے اگر حسن تے حسین دا نہ چاو نماز ہے پئی سجا کے آکھاں پوتر دا نہ آوے تا نماز ہے پیو دا آوے تا باطل پیغمبر آدے پیو افضل ہے جڑا افضل ہے اوندا نہ چاوے تے بلا گلاں دا ودائیں کتھا پڑھا تے کتھا نہ پڑھا پتہ لگ سی اون ویلے جدا قبر آسی تے قبر چ اگر یو علی یا کھچا میرا نا چنگا نا وی لگدا شفاعت کی میں منگدا ہے میرا
ਮੇਰਾ ਨਾ ਚਾਹਣ ਵਾਸਤੇ ਮੁੱਲਾ ਤੂੰ ਪੁੱਛਦਾ ਹੋਵੇ ਕੌਸਰ ਪੀਵਣ ਕੀਤੇ ਅੱਗੂ ਤੇ ਵਧਾ ਵਧਦਾ ਹੈ। ਵਿਲਾਇਤ ਪੁੱਛਣ ਦਾ ਨਾਂ ਨਹੀਂ, ਵਿਲਾਇਤ ਸੋਚਣ ਦਾ ਨਾਂ ਨਹੀਂ, ਵਿਲਾਇਤ ਮੰਨਣ ਦਾ ਨਾਂ ਹੈ, ਵਿਲਾਇਤ ਇਕਰਾਰ ਦਾ ਨਾਂ ਹੈ। ਅੱਛਾ ਇਨਸਾਫ ਨਾਲ ਦੱਸ, ਜੇ ਈ ਜਾ ਤੇ ਵਿਲਾਇਤ ਦੀ ਗਵਾਹੀ ਨਾ ਦੇਵੀ ਭਲਾ ਕਿੱਥਾਂ ਦੇ ਸੇ? ਵਿਲਾਇਤ ਦੀ ਗਵਾਹੀ ਨਮਾਜ਼ ਵਿੱਚ ਨਾ ਦੇਵੇ ਤਾਂ ਕਿੱਥਾਂ ਦੇ ਸੇ? ਇਸੇ ਵਿਲਾਇਤ ਵਾਸਤੇ ਰੁੱਲ ਗਈਆਂ ਨੀ ਧੀਆਂ ਅਲੀ ਦੀਆਂ। ਢੇਰ ਪੜ ਗਿਆ, ਥੋੜਾ ਪੜਨ ਲੱਗਾ, ਤੂੰ ਸਾਰੀ ਰਾਤ ਆਰਾਮ ਨਾਲ ਸੁੱਤਾ। ਮੁਹੰਮਦ ਦੀਆਂ ਧੀਆਂ ਸਾਮਾਨ ਸਫ਼ਰ ਬਣਦੀਆਂ ਰਹੀਆਂ। ਇੱਕੋ ਜੁਮਲਾ ਪੜਨਾ, ਵਿਲਾਇਤ ਬਚਾਵਣ ਵਾਸਤੇ ਪੁੱਤਰ ਦਿੱਤੇ ਨੇ, ਸਭਰਾ ਦਿੱਤੇ ਨੇ, ਮਹਿਮਾਨ ਦਿੱਤੇ ਨੇ, ਬਣੇਂਗੇ ਦਿੱਤੇ ਨੇ, ਬੁਰਕਾ ਦਿੱਤੇ ਸੀ। ਵਿਲਾਇਤ ਬਚੇਂਦਿਆਂ ਬਚੇਂਦਿਆਂ ਛਤਰੀ ਸ਼ਹਿਰ ਆਬੂਰ ਕੀ ਤੈਂਦੀ ਹੈਦਰ ਹੈ ਕਰਾਰ ਦੀ। ਪੜ੍ਹਨਾ ਸੌਖਾ ਹੈ, ਸੁਣਨਾ ਆਸਾਨ ਹੈ, ਜੇ ਤੂੰ ਮੁਸੱਲੇ ਤੇ ਦਾਈਆਂ ਗਿਨਾਂਦੀਆਂ ਨੌ ਨੌ ਮੀਲ ਦੁਰੀਆਂ। ਜਿਹੜੀ ਬਿਰਾ ਦੇ ਇੰਤਜ਼ਾਰ ਵਿੱਚ ਨਹੀਂ ਖੜ ਸਕਦੀ, ਖੜ ਕੇ 15 ਬਾਂਗਾਂ ਸੁਣੀਆਂ। ਅੱਲਾਹ ਕਰਵਟ ਕਰਵਟ ਨਾਲ ਜੰਨਤ ਨਸੀਬ ਕਰੇ ਹਾਫਿਜ਼ ਮੁਹੰਮਦ ਅਲੀ ਖਾਨ ਨੂੰ। ਉਹ ਪੜਦੇ ਆਉਂਦੇ ਹਨ, ਰੋਕੀਆਂ ਨਹੀਂ ਰੋਕੀਆਂ ਗਈਆਂ। ਹਾਕਮ ਨੇ ਸ਼ਾਮ ਕੋਈ ਇਤਲਾਹ ਦਿੱਤੀ, ਮੁਹੰਮਦ ਦੀਆਂ ਧੀਆਂ ਤੇਰੀਆਂ ਮਹਿਮਾਨ ਹਨ, ਕਿਹੜੇ ਰੰਗ ਵਿੱਚ ਮੰਗਾਵਣ ਆਈ? ਇਹ ਕੁੱਤੇ ਦਾ ਪੋਤਰਾ ਦੇ ਅਮੀਰ ਪਿਓ ਦੀ ਧੀ ਮੇਰੇ ਮੁਲਕ ਤੇ ਪਹਿਲੀ ਦਫ਼ਾ ਆਈ ਹੈ, ਅਜਾ ਉਹਦੀ ਸ਼ਾਨ ਮੁਤਾਬਿਕ ਬਾਜ਼ਾਰ ਨਹੀਂ ਸੱਜੇ, ਅਜਾ ਇਸਤਕਬਾਲੀਆਂ ਦਾ ਰਸ਼ ਨਹੀਂ ਹੋਇਆ। ਸੱਜ ਗਏ ਬਾਜ਼ਾਰ, ਇਕੱਠੇ ਹੋ ਗਏ ਬਦਮਾਸ਼, ਪਰਵਾਨਾ ਲਿਖੀ ਚ ਕੇ ਆਏ। ਏਡਾ ਔਖਾ ਹਾ, ਜਿਹੜਾ ਅਕਬਰ ਦੀ ਬਰਛੀ ਦੇਖ ਕੇ ਰਤ ਨਹੀਂ ਰੁਨਾ, 17 ਪੜ ਕੇ ਰੋਵੇ। ਮੁਹਾਫੇ ਦੇ ਇਮਾਮਤ ਭਤਰੀਜੇ ਦੇ ਗੱਲ ਚ ਬਈ ਪਾ ਕੇ ਅਜੇ ਆਬਿਦ ਮੈਦੋ ਦੇਖ ਕੇ ਦੱਸ, ਮਰਦ ਇਵੇਂ ਰੋਂਦੇ ਜਿਵੇਂ ਤੂੰ ਖੜਾ ਰੋਂਦੇ? ਪੁੱਪੀ ਦਾ ਸਰ ਚੁੰਮ ਕੇ ਫਰਮਾਉਂਦੇ, ਨਾ ਮਰਦ ਜੋ ਹੀ ਨਹੀਂ ਰੋਂਦੇ, ਪਰ ਦਾਦਾਰ ਬਾਜ਼ਾਰ ਇਵੇਂ ਆਉਂਦੀਆਂ ਜਿਵੇਂ ਤੂੰ ਆ ਗਈ ਹੈ। ਆਬਿਦ ਕੇ ਲਿਖਾ ਸਮਾਂ ਲਿਖਾ, ਤੁਸਾਂ ਪੈਦਲ ਤੁਰਨਾ ਹੈ, ਤਵੱਕਲ ਦੇਖ। ਹੁਸੈਨ ਦੀ ਭੈਣ ਦੀ ਪੋਤਰ ਦੇ ਗੱਲ ਚ ਬਈ ਪਾ ਗਿਆ, ਜੇ ਤੁਰਨਾ ਮੈਂ ਰੋਂਦਾ ਤੂੰ ਹੈ? ਇਹ ਸ਼ਾਮ ਹੈ ਕੋਈ ਕਰਬਲਾ ਤਾਂ ਨਹੀਂ ਫਰਮਾਇਆ? ਕਈ ਕਰਬਲਾ ਹੋਵੇ ਨਾ ਮਾ ਸ਼ਾਮ ਔਖੀ ਹੈ, ਸ਼ਾਮ ਦੇ ਰੋਗ ਰਜ਼ੀਲ ਹੈ, ਤਾਂ ਦਾ ਬੁਰਕਾ ਕੋਈ ਨਹੀਂ। ਬੀਬੀ ਅਜੇ ਨਾ ਟੁਰੀ ਤਾਂ ਬਾਬਾ ਬਾਗੀ ਹੋਵੇ ਸੀਆ, ਈ ਬਾਜ਼ਾਰ ਵਿੱਚ ਤਾਂ ਮੈਂ ਦੱਸਣਾ ਮੈਂ ਸਜਦੇ ਚ ਮਰਾ ਆਈਆਂ, ਤਿਆਰੀ ਕਰ ਮੈਂ ਟੁਰਦੀਆਂ। ਪੋਤਰ ਕੋ ਤਵੱਕਲ ਦੀ ਕਮਰ ਵਧਾ ਕੇ ਭਿਰਾ ਦੀ ਸਾਂਗ ਤਲੇ ਆ ਖੜੀ ਹੈ, ਸਾਂਗ ਵਿੱਚ ਹੱਥ ਪੈਸ ਪਹਿਲਾ ਮੌਕਾ ਹੈ, ਭਿਰਾ ਦੀ ਕਰਕੇ ਆਦੀ ਖੜੀ ਹੈ, ਸ਼ਬੀਰ ਮੈਦੋ ਦੇਖ ਮੈਂ ਆ ਲਿਆ। ਇੱਕੋ ਵਾਇਣ ਮੈਂਬਰ ਆਪਣੇ ਵਾਜੇ ਬੋਲੇ ਇਤਰਾਮ ਕੋ, ਸਾਂਗ ਤੇ ਨਿਗਾਹ ਰੱਖੀ ਅਸ ਤੇ ਫਰਮਾਇਆ, ਹੁਸੈਨ ਤੇਰੀ ਮਖਤਾ ਲਈ ਕਰਬਲਾ, ਭੈਣ ਦੀ ਮਖਤਾ ਲਈ ਬਾਜ਼ਾਰ। ਤੂੰ 13 ਦਰਬਾਂ ਨਾਲ ਕੁਸਦਾ ਰਹਿ, ਮੈਂ ਗਿਣਦੀ ਰਹੀਆਂ, ਮੈਂ ਟੁਰਦੀਆਂ ਮੇਰੇ ਕਾਤਲ ਗਿਣ। ਸਾਂਗ ਤੂੰ ਹੱਕਾ ਲਈਏ, ਭੇਣ ਮੈਂ ਨਹੀਂ ਦੇਖ ਸਕਦਾ, ਬੀਬੀ ਅਜੇ ਨਹੀਂ ਦੇਖ ਸਕਦਾ, ਤਾਂ ਤੈਂ ਜੀ ਕਾਰੀ ਕੋਈ ਨਹੀਂ, ਕੁਰਾਨ ਪੜ ਮੈਂ ਬਾਜ਼ਾਰ ਗੌਰ ਕਰ ਵਸਣਾ। ਲੋਕ ਨੇ ਰਾਤ ਹੁਸੈਨ ਕੁਰਾਨ ਸ਼ੁਰੂ ਕੀਤਾ, ਭੇਣ ਟੁਰ ਪਈ, ਮੈਂ ਸੌਖਾ ਪੜਾਏ ਤੈਂ ਸੌਖਾ ਸੁਣਾਏ, ਜਿਹੜੇ ਸ਼ਾਮ ਦੇ ਲਾਇਰ ਬੈਠੇ ਗਵਾਈ ਦੇ ਸੈਨੀ ਨਾ ਗੁਨਾ ਗਾ ਰੱਖੀ ਨਾਲ ਦੇਖ ਆਇਆ, ਤਾਂ ਮਿਸਕ ਦੇ ਹੀ ਆ ਜੈ ਮੋੜਾ ਵੇ, ਨੰਡੂ ਬਾਤ ਰਲ ਕੇ ਨਹੀਂ ਟੁਰ ਸਕਦੇ, 5 ਲੱਖ ਦਾ ਹਜੂਮ ਹੋਇਆ ਤਾਂ ਬਲਵਜ ਦੇ ਪਏ ਨਾ, ਸ਼ਰਾਬਾਂ ਪੀਣੀਆਂ ਪਈਆਂ ਹੋਏ ਨਾ, ਕਿਹਾ ਪੜਦਾ ਕੁਰਾਨ ਬਾਬਾ ਮਾਸ਼ਾਅੱਲਾ ਜਜ਼ਾਕੱਲਾ। ਹੁਣ ਜਨਾਬ ਦੇ ਸਾਹਮਣੇ ਜ਼ਾਕਰੇ ਆਲੇ ਬਾਏ ਬਦਾ ਆਲੇ ਮੁਹੰਮਦ ਸ਼ਹਿਨ ਸ਼ਾਹ ਖਿਤਾਬਤ, ਸ਼ਹਿਨ ਸ਼ਾਹ ਫਜ਼ਾਇਲ, ਸ਼ਹਿਨ ਸ਼ਾਹ ਮਸਾਹਿਬ ਅਲਾਮਾ ਕਿਬਲਾ ਸੈਦ ਆਗਾਓ ਸ਼ਹਿਨ ਸ਼ਾਹ ਸਾਹਿਬ, ਉਹਨਾਂ ਦੇ ਬਾਅਦ ਜ਼ਾਕਰੇ ਆਲੇ ਬਾਏ ਬਦਾ ਆਲੇ ਮੁਹੰਮਦ ਜਵਾਲ ਆਸ਼ ਹੁਸੈਨ ਖਾਨ, ਉਹਨਾਂ ਦੇ ਬਾਅਦ ਜ਼ਾਕਰ ਅਹਿਬ ਮਦਾਏ ਵਾਲੇ ਮੁਹੰਮਦ ਸੈਦ ਸਾਗਰਾ ਪਾਸ਼ਾ ਆਪ ਦਰਬਾਰ ਰਾਜਨ ਸ਼ਾਹ,
ਉਹਨਾਂ ਦੇ ਬਾਅਦ ਜਨਾਬ ਅਲਾਮਾ ਸੈਯਦ ਜਨਾਬ ਮੁਰਤਜ਼ਾ ਓਪਰ ਸਿੰਘ ਜਿਵੇਂ ਜਿਵੇਂ ਬਾਨੀਆਂ ਅੱਲਾ ਵਸਾਇਆ ਹੁਕਮ ਰਹੇ ਸੀ ਉਹਦੇ ਹੁਕਮ ਮੁਤਾਬਿਕ ਪੜ੍ਹ ਸਨ ਟਾਈਮ ਦਾ ਖਾਸ ਖਿਆਲ ਰੱਖ ਸਨ بسم الله الرحمن الرحيم يا من ذكره شرف للذاكرين يا من حمده عز للحامدين يا من شكره فوز للشاكرين يا من طاعته نجاة للمتقين يا من بابه مفتوح للطالبين يا من سبيله واضح للمنيبين يا من آياته برهان للناظرين يا من كتابه تذكرة للمتقين يا من رزقه ممل للطائعين والعاصين يا من رحمته قريب من المحسنين يا رب الحسين بحق الحسين عشف صدر الحسين بظهور الحجة القائم عليه السلام بحق أمك وجدتك فاطمة الزهراء سيدة النساء الہی بانیان دا فرشی ازا قبول و منظور فرما حاضرین سامعین منتظمین ملتمسین دے رزق علم مال عزت و معرفت اچ بلندی عطا فرما گھراں تے رام تے برکت نزول فرما دکھ تکلیف مصیبت پریشانیاں دور فرما حضرت امام حسین علیہ السلام دے اوکھے سفراں دے صدقے مومنین دی جان مال عزت و ناموس دی حفاظت فرما رنج و علم دور فرما جڑے جڑے حاجات شرعیہ لے کے ہیں پورے فرما مقامات مقدسہ دی زیارت و مشرف فرما امام زمن سرکار حجت علیہ الصلات والسلام دے ظہور وچ تعجیل فرما سب مولا دی زیارت دے قابل بنا ربنا تقبل دعا انك انت السميع العليم وتب علينا انك انت التواب الرحيم اللهم صل على محمد وعلى محمد ان دعاء مدي قبوليت دي خاطر صلوات ਸੈਯਦ ਪੇਸ਼ ਨਮਾਜ਼ਾਂ ਦੀ ਬੜੀ ਮਾਂਗ ਹੈ ਇੱਕ ਦਵਾਤ ਵੀ ਦਰੂਦ ਪੜ੍ਹੋ أعوذ بالله من الشيطان الرجيم بسم الله الرحمن الرحيم الصلاة والسلام على الرسول الكريم أبي القاسم محمد وعلى الطيبين الطاهرين المعصومين المنتجبين المنتقبين أما بعد فقد كان رسول الله صلى الله عليه وآله وسلم وخطابه المتقن بسم الله الرحمن الرحيم يا علي أنت مثل الكعبة صلوات مولا لوگ سلامت رکھے کوئی زیادہ دکھ زحمت نہیں دے بنی میں بہیاں خان صاحبان دا ممنون ہاں کہ انہاں وقت دیتے میں بھی غاصب نہ بڑھ ونجا 13 رجب دی رات
ਮੱਕੇ ਦਾ ਸ਼ਹਿਰ ਮਸਜਿਦ ਉਲ ਹਰਾਮ ਜਨਾਬ ਇਮਰਾਨ ਦਾ ਹਰਮ ਪਾਕ ਮਸ਼ਹੂਲ ਤਵਾਫੇ ਦੀਵਾਰ ਕਾਬਾ ਸ਼ੱਕ ਹੋਈ ਅੰਦਰੋਂ ਆਵਾਜ਼ ਉਦਖੁਲੂਹ ਬਿਸਲਾਮਿਨ ਆਮਿਨੀਨ ਅੰਦਰ ਆ ਜਾਈਏ ਇਸ ਘਰ ਕਾ ਮਾਲਿਕ ਆਪਕੋ ਸਲਾਮ ਕਹਿਤਾ ਹੈ। ਜਿਹੜਾ ਬਾਹਰੋਂ ਆਵੇ ਉਲਮਾ ਮੌਜੂਦ ਹੈ ਉਸ ਉੱਤੇ ਸੁਨਤ ਮੌਕੇ ਦਾ ਸਲਾਮ ਕਰੇ, ਜਿਹੜਾ ਅੰਦਰ ਉਹ ਜਵਾਬ ਦੇਵੇ। ਇਹ ਅੰਦਰੋਂ ਸਲਾਮ ਪਿਆ ਕਰੇਂਦੇ ਮਾਲੂਮ ਹੋਇਆ ਅਲੀ ਦੀ ਅੰਮਾ ਕੋ ਦਾਵਤ ਦਿੱਤੀ ਗਈ, ਬੀਬੀ ਨਹੀਂ ਗਏ ਬੁਲਾਇਆ ਗਿਆ ਬਈ ਆਵੇਂ ਦਰ ਕੋਲ ਆਵੇਂ ਤੁਸਾਂ ਦੀਵਾਰ ਕੋਲ ਆਓ। ਦੀਵਾਰ ਮਿਲ ਗਈ, ਬੀਬੀ ਅੰਦਰ ਤਸ਼ਰੀਫ ਲੈ ਗਏ। ਆਲਮ ਮੁਕੀਦ ਕਲੀਦ ਬਰਦਾਰ ਆਏ ਮੈਨੂੰ ਅਨ ਕੁਤਬ ਦੇ ਜੁਮਲੇ ਹਨ, ਇਹਨਾਂ ਚਾਬੀ ਲਾਹਣ ਦੀ ਕੋਸ਼ਿਸ਼ ਕੀਤੀ ਤਾਲਾ ਨਾ ਖੁੱਲਾ। ਇੱਕ ਦੂਜੇ ਦਾ ਮੂੰਹ ਡਾਲਾ ਕਹਿ ਦਿੰਦੇ ਜਿਹੜਾ ਘਰ ਹੈ ਉਸੇ ਦੀ ਮਰਜ਼ੀ ਹੈ ਦਰਵਾਜ਼ਾ ਬੰਦ ਰਹਿ ਪੈਣਾ। ਤ੍ਰੈ ਨਹੀਂ ਦਰਵਾਜ਼ਾ ਬੰਦ ਰਹੀਏ 13, 14, 15, 16 ਰਜਬ ਦੀ ਸੁਬਹ ਕਾਇਨਾਤ ਦੀ ਰਹਿਮਤ ਨਬੀ ਤਸ਼ਰੀਫ ਲੈ ਆਏ। ਜਿਹੜਾ ਚਾਬੀ ਨੇ ਨਹੀਂ ਖੁੱਲਦਾ ਨਬੂਅਤ ਦੇ ਹੱਥ ਲੱਗਣ ਦੀ ਦੇਰ ਹੀ ਦਰਵਾਜ਼ਾ ਆਪੇ ਖੁੱਲ ਜਾ। ਬਿਸਮਿਲ੍ਲਾ ਮੌਲਾ ਤੋਂ ਸਲਾਮਤ ਰੱਖੇ। ਥੋੜ੍ਹਾ ਜਿਹਾ ਮਿਜ਼ਾਜ ਮੇਰੇ ਨਾਲ ਮਿਲੇ ਸੋ ਮੈਂ ਚੰਦ ਮਿੰਟ ਪੜ੍ਹ ਗਏ ਸਾਂ। ਸਰਕਾਰ ਅੰਦਰ ਗਏ ਯਾਕੂਤ ਦੇ ਤਸ਼ ਦੇ ਹੈਦਰ ਕਰਾਰ ਤਸ਼ਰੀਫ ਫਰਮਾਹਿਨ ਜਨਾਬ ਇਮਰਾਨ ਦੇ ਪਾਕ ਹਰਮ ਕੋ ਪਾਕ ਮੁਹੰਮਦ ਕਰੇ ਚਾਚੀ ਨਹੀਂ ਸਦਾ, ਸਾਰੀ ਜ਼ਿੰਦਗੀ ਅੰਮਾ ਸਦੇਂਦੇ ਰਹੇ। ਅੰਮਾ ਸਲਾਮ ਅਲੇਕ ਸਲਾਮ ਅੰਨਾ ਲਕੇ ਹਾਜ਼ਾ, ਇਹ ਰੁਮਾਨ, ਇਹ ਨਖੀਰ, ਇਹ ਅਨਾਰ, ਇਹ ਖਜੂਰ, ਇਹ ਸੇਬ, ਇਹ ਅੰਗੂਰ ਕਿੱਥੋਂ ਹੈ? ਬੀਬੀ ਅਜੇ ਜਿਹਦੇ ਘਰ ਇਹ ਤੀਜਾ ਦੀ ਹੈ ਮਹਿਮਾਨ ਆ, ਮੇਜ਼ਬਾਨੀ ਦਾ ਹੱਕ ਅਦਾ ਕਰਨਾ ਹੈ। ਜਿਹੜਾ ਨਾਮ ਅਲੀ ਚਾਹੇ ਸੀ ਮੈਂ ਸਈਆ ਦੁਆ ਪਿਆ ਕਰੇ ਨਾ, ਜਿਹਦੀ ਵੱਡੀ ਹਾਜਤ ਇਵੇ ਨਾਮ ਅਲੀ ਦੇ ਸਦਕੇ ਪੂਰੀ ਦੀ ਵੈ ਸੀ। ਇਹ ਉਹਨਾਂ ਭੇਜੇ ਹਨ, ਅੱਖਾਂ ਨਹੀਂ ਖੋਲੀਆਂ, ਮੇਰੇ ਨਾਲ ਅਲਾਇਆ ਨਹੀਂ, ਬੱਚੇ ਦੀ ਫਿਤਰਤ ਰੋਣਾ ਨਹੀਂ, ਨਬੀਆਂ ਦੇ ਸੁਲ ਜੁਮਲਾ ਆਖਣੇ, ਨਬੀਆਂ ਦੇ ਸੁਲਤਾਨ ਕੋ ਮੈਂ ਇਕੱਲੀ ਜਾ ਹੋਵੇ ਦੂ ਬੰਦੇ ਹੋਵੇ ਇੱਕ ਰੋਵੇ ਦੂਜੇ ਦਾ ਦਿਲ ਬੇਚੈਨ ਥੀ ਜਾਂਦਾ। ਇਹ ਰੋਵਣ ਨਹੀਂ ਆਇਆ, ਰੋਵਣ ਆਇਆ ਹੈ। ਸੁਬਾਨਾ ਸਰਕਾਰ ਦਸਤ ਹਾਏ ਨਬੂ ਕੈਸੇ ਹਸੀਨ ਘੜੀਆਂ ਹੋਸੈਨ, ਨਬੂਵਤ ਨੇ ਆਪਣੇ ਹੱਥ ਵਧੈਨ, ਇਮਾਮਤ ਕੋ ਹੱਥਾਂ ਤੇ ਚਾਹੇ, ਵਿਲਾਇਤ ਦੀ ਪਹਿਲੀ ਨਿਗਾਹ ਨੇ ਰਿਸਾਲਤ ਦੇ ਚਿਹਰੇ ਦਾ ਤਵਾਫ ਕੀਤਾ। ਸਰਕਾਰ ਨੇ ਡਿਠੇ ਸਲਾਮ ਅਲੇਕਾ ਸਲਾਮ, ਆ ਗਈ ਮੇਰਾ ਭਿਰਾ, ਮੇਰਾ ਵਜ਼ੀਰ, ਮੇਰਾ ਵਲੀ, ਮੇਰਾ ਵਸੀ, ਮੇਰਾ ਜਾਨਸ਼ੀਨ। ਇਮਾਮਤ ਨੇ ਆਪਣਾ ਮੂੰਹ ਖੋਲੇ, ਬਾਲ ਜੰਮੇ ਤੇ ਬਾਲਾਂ ਨੂੰ ਗੋਟੀ ਦੇਣੇ ਨਾ ਲੱਗਦੇ ਲੈ, ਮੌਲਾ ਅਲੀ ਨੇ ਮੂੰਹ ਖੋਲੇ, ਰਿਸਾਲਤ ਨੇ ਆਪਣੀ ਜ਼ਬਾਨ ਦਰਾਜ਼ ਕੀਤੀ, ਇਮਾਮਤ ਕੋ ਨਬੂਵਤ ਨੇ ਗੋਟੀ ਦਿੱਤੀ, ਇਮਾਮਤ ਕੋ ਨਬੂਵਤ ਨੇ ਲੋਕ ਗੋਟੀ ਦੇਣੇ ਨੇ ਬੇਤੇ ਦਾ ਕਿਸੇ ਨੇਕ ਸ਼ਰੀਫ ਤਯੇਬ ਤਾਹਿਰ ਰਿਸ਼ਤੇਦਾਰ ਦੀ ਬਿਤਰੀ ਸੁਨਤ ਸੀਰਤ ਇਹ ਅਸਰ ਪਾਉ ਸੀ, ਇਹ ਵਜ੍ਹਾ ਹੈ ਨਾ। ਤਾਂ ਇਸੇ ਵਜ੍ਹਾ ਤੋਂ ਸਰਕਾਰ ਨਬੀਆਂ ਦੇ ਸੁਲਤਾਨ ਨੇ ਜ਼ਬਾਨ ਚੋਂ ਸਈਏ ਭਿਰਾ ਦੇ ਪਾਸੇ ਦੇਖਿਆ ਤੇ ਕੁਲ ਯਾ ਆਖੀ, ਪੜ੍ਹ ਮੇਰਾ ਭਿਰਾ। ਹੁਣ ਪਰੇਸ਼ਾਨ ਤੇ ਗਏ ਵੇ ਉਹ ਹੁਕਮ ਪਿਆ ਦੇ ਜਿਹਦੇ ਹੱਥਾਂ ਤੇ ਪੱਥਰ ਹੀ ਬੁਲੇ ਨੇ ਤਵਤੀ ਹੈਦਰ ਕਰਾਰ। ਨਬੂਵਤ ਦਾ ਹੁਕਮ ਸੁਣਾ ਵੇ, ਇਮਾਮਤ ਦਾ ਜਵਾਬ ਦੇਖਣਾ, ਭਿਰਾ ਦੇ ਚਿਹਰੇ ਦਾ ਤਵਾਫ ਕੀਤਾ, ਫਿਰ ਮੈਂ ਦੱਸੋ ਤੌਰਾਤ ਪੜ੍ਹਾ, ਜ਼ਬੂਰ ਪੜ੍ਹਾ, ਇੰਜੀਲ ਪੜ੍ਹਾ ਜਾਂ ਕੁਰਾਨ ਦਿੱਤੇ ਦਾ। ਸਰਕਾਫੇ ਮੈਂ ਅੱਲਾ ਜ਼ਮੀਨ ਔਰ ਆਸਮਾਨ ਖਲਕ ਕੀਤੇ ਨੇ, ਉਹਨਾਂ ਦੇ ਦਰਮਿਆਨ ਮਖਲੂਕ ਬਣੇ, ਇਸ ਹਿਦਾਇਤ ਵਾਸਤੇ ਨਬੀ ਭੇਜੇ, ਨਬੀਆਂ ਵਿੱਚੋਂ ਰਸੂਲਾਂ ਨੂੰ ਬਰਗੁਜ਼ੀਦਾ ਭੇਜੇ, 720 ਸਹੀਫੇ ਬਣੇ, ਉਹਨਾਂ ਵਿੱਚੋਂ 4 ਆਸਮਾਨੀ ਕਿਤਾਬਾਂ, 3 ਆ ਗਈਆਂ, ਚੌਥੀ ਆਵਣੀ ਹੈ ਜਿਹੜੀ ਤੇਰੇ ਮਿਹਰਾਂ ਦੀ ਸੰਗਤ ਹੈ। ਜਿਵੇਂ ਮੈਂ ਨਬੀਆਂ ਦਾ ਸੁਲਤਾਨ ਹਾਂ, ਇਵੇਂ ਕੁਰਾਨ ਕਿਤਾਬਾਂ ਦੀ ਸਰਦਾਰ ਹੈ। ਮੇਰਾ ਦਿਲ ਵੀ ਅੱਜ ਆਉਂਦੇ ਅਜਾਂ ਕੁਰਾਨ ਆਇਆ ਤਾਂ ਨਹੀਂ, ਜੇ ਪੜ੍ਹਦੇ ਮੇਰੇ ਹੱਥਾਂ 'ਤੇ ਤਾਂ ਕੁਰਾਨ ਦੀ ਤਿਲਾਵਤ ਕਰਿਆ, ਅਜਾਂ ਕੁਰਾਨ ਨਾਜ਼ਿਲ ਨਹੀਂ ਥੀਆ, ਕੁਰਾਨ ਪੜ੍ਹ ਰਹੀਆਂ। ਕੁਰਾਨ ਖੋਲ੍ਹੇ 18 ਸਿਪਾਹ ਸੂਰੇ ਮੋਮਿਨੂਨ, ਅਲੀ ਇਬਨ ਅਬੀ ਤਾਲਿਬ ਨੇ ਦੇਹਨੇ ਇਮਾਮਤ ਖੋਲ੍ਹੇ, ਜ਼ਾਹਿਰਨ ਇਸ ਦੁਨੀਆ ਵਿੱਚ ਪਹਿਲਾ ਕਲਾਮ ਕੀਤਾ, ਬਿਸਮਿਲ੍ਲਾਹਿ ਰਹਿਮਾਨਿ ਰਹੀਮ, ਕਦ ਅਫਲਹ ਅਲ ਮੋਮਿਨੂਨ, ਵੱਲਜ਼ੀਨ ਹੁਮ ਫੀ ਸਲਾਤਿਹਿਮ ਖਾਸ਼ਿਊਨ, ਵੱਲਜ਼ੀਨ ਹੁਮ ਲਿਜ਼ਕਾਤ ਫਾਇਲੂਨ,
والذین هم لأماناتهم وعهدهم راعون والذین هم لفروجهم حافظون إلا على أزواجهم وما ملكت أيمانهم فإنهم غير ملومين فمن ابتغى بعد ذلك فأولئك هم العادون والذين هم على صلاتهم يحافظون الذين يرثون الفردوس هم فيها خالدون أجان قرآن نازل نہیں کیا قرآن دن نزول تو 12 سال پہلے نبوت دے ہتھاں تے اہلین سورہ مومنون 18 سپارے دیاں 11 قرآن مجید دی تلاوت کر کے اس گال دا فیصلہ کر چھوڑا ہے جو علی دا ادراک اتھا پہنچا ہے علی قرآن دی تلاوت اتھا پیا کرے دا ہی جتو اصل قرآن نازل سنے جڑا جڑا نام علی چاونا عبادت سمجھے دے حیدر بسم اللہ بسم اللہ مولا تو سلامت رکھے مولا تو کو جی بسم اللہ مولا تواڈی زندگی کرے مولا تو کو جی بسم اللہ سی سرکار بہر چا کے گھن خبردار مت آکھیں ان کو اسا امام بنے امام بھی اللہ بنے دے تے امام دا جڑا جانشین ہے او کو بھی اللہ بنے دا بندے دے واسطے چ امام بناواں نہیں صاحب ہی پوچھا مولا امام حسن عسکری علیہ السلام کو سرکار دلیل پیا دینا بھائی اپنے عقائد دے تحفظ دکھاتے لے درسگاہ ہے مولا بندے امام کیوں نہیں بنا سکتے سرکار فرمائیں حضرت موسیٰ اپنی امت کو آکھائی 40 بندے منتخب کرو 40 بندے منتخب کرو آپ گئے کوہ دور تے اللہ فرمایا 30 نی میری عبادت کر 30 دیاں تو بعد تک تورات دے ساں حضرت موسیٰ 3 روزے رکھے روزے دی حالت وچ مسواک چکیتا اللہ فرمایا بھوپیا نو کہنے روزے دار دی مشک تے میں اللہ کو جنت دی خوشبو تو پسند ہے 3 نہیں 40 دیاں تورات دے ساں 40 نہیں لگے حضرت موسیٰ پچھا آئے 40 جڑے بندہ امام بڑے ہیں 40 وچوں ہیک قائم کوئی نہیں 40 دے 40 فاسق ہو گئے ہیں جناب بنی اسرائیل دے بنائے ہوئے سارے فاسق ہو سکدے دنیا دے بنائے ہوئے کیسے امام امام ہو منصوص من اللہ امام ہو ہوندا ہے جو اللہ آپ منصوص کر کے بھیجے خبردار مت سمجھے بھئی اے پہلے غافل ہیں تے وقت نبوت ملی اے پہلے کچھ ہو رہے ہیں تے وقت نہیں نہیں سرکار ہتن بس مکئی کھڑا سرکار ہتن تے چاہ کے گھن لہم کا لہمی دمو کا دمی بدنو جسم کا جسمی لوگوں ایندا خون میں محمد دا خون ایندا بدن میں محمد دا بدن ایندا گوشت میں محمد دا گوشت اے میرے وچوں ہے میں ایندے وچوں ہاں اولو سر چاویں یاد دل بن گئے چلو جملہ پڑھ دو اولو خلق اللہ نوری اللہ نے سب تو پہلے کائنات نہ زمین ہے نہ آسمان ہے نہ چن ہے نہ سورج نہ ستارے نہ دریا نہ پہاڑ کچھ بھی کوئی نہیں اللہ ایک نور خلق کیتا ہے انا وعلی من نور واحد میں تے علی ہوں ہی کے نور جو خلق کیتے گئے ہیں اسے نور دی وجہ تو آدم مسجود بنے آدم کو سجدہ اسے طیب اور طاہر نور دی وجہ تو کیتا گئی ہے اللہ نے او نور آدم دے صلب وچ رکھے ملائکہ کو حکم دیتا سجدہ کرو آدم تو شیش ہی چاہے شیش تو شبان ہی چاہے شبان تو محلق ہی چاہے محلق تو محوق ہی چاہے محوق تو ہمیشہ ہی چاہے ہمیشہ تو اخنو ہی چاہے اخنو تو ناہور ہی چاہے ناہور تو نو ہی چاہے نو تو سام ہی چاہے سام تو اسامر ہی چاہے اسامر تو بری شاسہ ہی چاہے بری شاسہ تو یافس ہی چاہے یافس تو برا ہی چاہے برا تو جفینہ ہی چاہے جفینہ تو عمران ہی چاہے عمران تو ابراہیم ہی چاہے ابراہیم تو اسماعیل ہے جائے جائے اسماعیل تو اسحاق ہی چاہے اسحاق تو یعقوب ہی چاہے یعقوب تو یوسف ہی چاہے یوسف تو بصریہ ہی چاہے بصریہ تو شعیب ہی چاہے شعیب تو موسیٰ بن عمران ہی چاہے موسیٰ بن عمران تو یوشع بن نون ہی چاہے یوشع بن نون تو داؤد ہی چاہے داؤد تو سلیمان ہی چاہے سلیمان تو آصف بن برقیہ ہی چاہے آصف بن برقیہ تو زکریا ہی چاہے زکریا تو سایہ ہی چاہے سایہ تو یحییٰ ہی چاہے یحییٰ تو منظر ہی چاہے منظر تو عیسیٰ بن عمران عیسیٰ بنت مریم ہی چاہے عیسیٰ ابن مریم تو بعد منظر ہی چاہے منظر تو سلیمہ ہی چاہے سلیمہ تو یارب ہی چاہے یارب تو تہرہ ہی چاہے تارہ تو ناہور ہی چاہے
ਨਾ ਹੂਰ ਤੋਂ ਮੁਕਬਮ ਹੀ ਚਾਹੇ ਮੁਕਬਮ ਤੋਂ ਊਦ ਹੀ ਚਾਹੇ ਊਦ ਤੋਂ ਅਦਨਾਨ ਹੀ ਚਾਹੇ ਅਦਨਾਨ ਤੋਂ ਮਾਦ ਹੀ ਚਾਹੇ ਮਾਦ ਤੋਂ ਨਜ਼ਾਰ ਹੀ ਚਾਹੇ ਨਜ਼ਾਰ ਤੋਂ ਮਜ਼ਰ ਹੀ ਚਾਹੇ ਮਦਰ ਤੋਂ ਇਲਿਆਸ ਹੀ ਚਾਹੇ ਇਲਿਆਸ ਤੋਂ ਮੁਦਰਕਾ ਹੀ ਚਾਹੇ ਮੁਦਰਕਾ ਤੋਂ ਖੁਜ਼ੈਮਾ ਹੀ ਚਾਹੇ ਖੁਜ਼ੈਮਾ ਤੋਂ ਕਨਾਨਾ ਹੀ ਚਾਹੇ ਕਨਾਨਾ ਤੋਂ ਮਾਲਿਕ ਹੀ ਚਾਹੇ ਮਾਲਿਕ ਤੋਂ ਫਾਰ ਹੀ ਚਾਹੇ ਫਾਰ ਤੋਂ ਗਾਲਿਬ ਹੀ ਚਾਹੇ ਗਾਲਿਬ ਤੋਂ ਲੂਈ ਚਾਹੇ ਲੂਈ ਤੋਂ ਕਾਬ ਹੀ ਚਾਹੇ ਕਾਬ ਤੋਂ ਮੁਰਾ ਹੀ ਚਾਹੇ ਮੁਰਾ ਤੋਂ ਕਲਾਮ ਹੀ ਚਾਹੇ ਕਲਾਮ ਤੋਂ ਕੁਸ਼ੈ ਹੀ ਚਾਹੇ ਕੁਜ਼ੈ ਤੋਂ ਅਬਦ ਮਨਾਫ ਹੀ ਚਾਹੇ ਅਬਦ ਮਨਾਫ ਤੋਂ ਹਾਸ਼ਮ ਹੀ ਚਾਹੇ ਹਾਸ਼ਮ ਤੋਂ ਅਬਦਲ ਮੁਤਲਬ ਹੀ ਚਾਹੇ ਹਰ ਸੁਲਬ ਵੀ ਪਾਕ ਹੈ ਹਰ ਸ਼ਿਕਮ ਵੀ ਮੁਤਾਹਰ ਹੈ ਜਦਾ ਆਦਮ ਤੋਂ ਗਿਰ ਕੇ ਅਬਦਲ ਮੁਤਲਬ ਤੱਕ ਹੈ ਅੱਲਾਹ ਨੇ ਇਸ ਤੈਯਬ ਔਰ ਤਾਹਿਰ ਨੂਰ ਦੇ ਦੋ ਹਿੱਸੇ ਕੀਤੇ ਇੱਕ ਅਬਦੁੱਲਾ ਇਬਨ ਅਬਦੁਲ ਮੁਤਲਬ ਵਿੱਚ ਹੈ ਇੱਕ ਇਮਰਾਨ ਇਬਨ ਅਬਦੁਲ ਮੁਤਲਬ ਵਿੱਚ ਹੈ ਜਿਹੜਾ ਅਬਦੁੱਲਾ ਇਬਨ ਅਬਦੁਲ ਮੁਤਲਬ ਵਿੱਚ ਹੈ 17 ਰਬੀਉਲ ਅਵਲ ਕੋ ਮੁਹੰਮਦ ਰਸੂਲullah ਬਣ ਕੇ ਜਿਹੜਾ ਅਬੂ ਤਾਲਿਬ ਵਿੱਚ ਹੈ 13 ਰਜਬ ਕੋ ਜੌਫੇ ਕਾਬਾ ਹੈ ਚਾਰੀਆਂ ਵਲੀਉਲਲਾ ਬਣ ਜੈ ਕੋ ਨਾਮ ਅਲੀ ਜੈ ਲਗਦੇ ਸਜਾ ਹੱਥ ਕੋ ਲਾਲ ਕਰ ਗਏ ਹੈਦਰੀ ਇਹ ਉਥੋਂ ਤੋਂ ਤੁਰੇ ਮੌਲਾ ਤੁਹਾਡੀ ਜ਼ਿੰਦਗੀ ਕਰੇ ਕੌਣ ਤੋਂ ਨਬੀਆਂ ਵਾਦਮ ਬੇਨ ਅਲ ਮਾਇ ਵਤੀਨ ਨਬੀ ਪੇ ਫਰਮੇਨ ਮੈਂ ਮੁਹੰਮਦ ਉਸ ਵੇਲੇ ਵੀ ਮਨਸਬ ਨਬੂਵਤ ਜਲਵਾ ਫਿਗਨਮ ਜਦ ਆਦਮ ਦੀ ਮਿੱਟੀ ਮਿੱਟੀ ਹੈ ਤੇ ਪਾਣੀ ਪਾਣੀ ਹੈ ਮੌਲਾ ਅਲੀ ਖਤੀਬ ਮਿੰਬਰ ਸਦੋਨੀ ਇਰਸ਼ਾਦ ਪੇ ਫਰਮੇਨ ਕੌਣ ਤੋਂ ਵਲੀਆਂ ਵਾਦਮ ਬੇਨ ਅਲ ਮਾਇ ਵਤੀਨ ਮੈਂ ਅਲੀ ਉਸ ਵੇਲੇ ਵੀ ਵਲੀ ਹਾਂ ਜਦ ਆਦਮ ਦੀ ਮਿੱਟੀ ਮਿੱਟੀ ਹੈ ਤੇ ਪਾਣੀ ਪਾਣੀ ਸਾਹਿਬ ਪੁੱਛੇ ਮੌਲਾ ਤੁਹਾਡੇ ਉਹਦਾ ਨਬੂਵਤ ਦਾ ਹੀ ਦਾਵੇ ਤੁਹਾਡਾ ਵਿਲਾਇਤ ਦਾ ਹੀ ਦਾਵੇ ਦੱਸੋ ਤਾਂ ਸਹੀ ਮੁਹੰਮਦ ਰਸੂਲullah ਪਹਿਲੇ ਬਣੇ ਜਾਂ ਅਲੀਨ ਵਲੀullah ਪਹਿਲੇ ਬਣੇ ਮੇਰੇ ਕਰੋੜਾਂ ਸਲਾਮ ਸੁਨਹਿਰੀ ਹਰੂਫ ਨਾਲ ਸ਼ਾਹ ਨਜਬ ਦਾ ਫਰਮਾਨ ਲਿਖਣ ਦੇ ਕਾਬਿਲ ਹੈ ਸਰਕਾਰ ਮੈਨੂੰ ਸਾਡੇ ਫਰਕ ਇਤਨਾ ਹੈ ਮੁਹੰਮਦ ਰਸੂਲullah ਬਣਦਾ ਰਹੀਏ ਮੈਂ ਅਲੀ ਨਿਗਾਹ ਇਮਾਮਤ ਨਾਲ ਲਹਿਦਾ ਰਹੀ ਹਾਂ ਮੈਂ ਅਲੀ ਅਨ ਵਲੀullah ਬਣਦਾ ਰਹੀ ਹਾਂ ਮੁਹੰਮਦ ਨਿਗਾਹ ਰਿਸਾਲਤ ਨਾਲ ਲਹਿਦਾ ਰਹੀ ਰੁਲ ਗਈਆਂ ਇਸੇ ਅਲੀ ਦੀਆਂ ਸ਼ਰੀਫ ਔਰ ਪਰਦਾਦਾਰ ਦੀਆਂ ਜਿਹਦੇ ਆਵਣ ਨਾਲ ਕਾਬਾ ਮਸਜਿਦ ਬਣੇ ਉਹਦੇ ਪੁੱਤਰਾਂ ਨੂੰ ਕਫਨ ਕਹਿ ਨਹੀਂ ਦਿੱਤਾ ਉਹਨੀਆਂ ਦੀਆਂ ਬਰਸਰੇ ਬਾਜ਼ਾਰ ਛਿੱਟੇ ਜੀਹ ਨੂੰ ਰੋ ਰੋ ਕੇ ਆਜੇ ਨਾਨੋ ਸਬਾਨਾ ਮਿਮ ਬਨਾ ਤੇ ਹਰਮ ਰਸੂਲullah ਅਲੀ ਦੀਆਂ ਦੀਆਂ ਸਰ ਕੇ ਜੋ ਪੱਥਰ ਮਰੇ ਦਿਓ ਅਸਾਂ ਫਕਤ ਅਲੀ ਦੀਆਂ ਨਹੀਂ ਜਿਹੜਾ ਮੁਹੰਮਦ ਰਸੂਲullah ਪੜ ਦਿਓ ਤੁਹਾਡੇ ਉਸ ਰਸੂਲ ਦੀਆਂ ਦੀਆਂ ਜੀ ਬਿਸਮਿਲਾ ਜੀ ਬਿਸਮਿਲਾ ਮੈਂ ਸਦਕੇ ਜਾਵਾਂ ਮੈਂ ਲਖ ਜੀ ਬਿਸਮਿਲਾ ਮੈਂ ਸਦਕੇ ਜਾਵਾਂ ਮੈਂ ਲਖ ਰੁਨਾ ਕਰ ਢਾਈ ਮਾਰ ਕੇ ਰੁਨਾ ਕਰ ਇਵੇਂ ਕੁਰ ਲਾਇਆ ਕਰ ਜਿਵੇਂ ਕੂੰਜਾਂ ਕੁਰ ਲਾਣੀਆਂ ਮੌਲਾ ਸੱਜਾ ਦੇ ਦੋ ਅਜ਼ੀਮ ਫਰਮਾਨ ਸੁਣਾਵਾਂ ਮੌਲਾ ਫਰਮੇਨ ਸ਼ਿਆ ਓ ਕਦੀ ਰੋਵਣ ਤੇ ਫਖਰ ਨਾ ਕਰੇ ਜੋ ਮੈਂ ਢੇਰ ਰੋ ਗਈਆਂ ਹੈ ਕਰ ਛੋਣੇ ਤੇਰੇ ਵੰਸ਼ ਦੀ ਬਾਂਹ ਤੇ ਸਰਕਾਰ ਫਰਮੇਨ ਤੂੰ ਕਦੇ ਢੇਰ ਨਹੀਂ ਰੋ ਸਕਦਾ ਤੇਰਾ ਰੋਵਣ ਘਾਟੇ ਸਾਡਾ ਨੁਕਸਾਨ ਜ਼ਿਆਦਾ ਕਿਆਮਤ ਤੱਕ ਢਾਈ ਮਾਰ ਕੇ ਰੋਂਦਾ ਰਹੇ ਤੇਰਾ ਕਿਆਮਤ ਤੱਕ ਢਾਈ ਮਾਰ ਕੇ ਰੋਣਾ ਮੇਰੀ ਖੁਫੀ ਆਲੀਆ ਦੇ ਮਦੀਨੇ ਵਿੱਚੋਂ ਨਿਕਲਣ ਦਾ ਮੋੜ ਲੈ ਜੀ ਬਿਸਮਿਲਾ ਮੈਂ ਸਦਕੇ ਜਾਵਾਂ ਜੀ ਬਿਸਮਿਲਾ ਮੈਂ ਸਦਕੇ ਜਾਵਾਂ ਮੈਂ ਲੱਗ ਜਾਨ ਕੁਰਬਾਨ ਵੱਧ ਮੇਰਾ ਮੌਲਾ ਸੱਜਾਨ ਫਰਮੇਨੇ ਸ਼ੀਆ ਇਤਨੇ ਰੋ ਇਤਨਾ ਰੋ ਤੇਰੀਆਂ ਅੱਖਾਂ ਵਿੱਚੋਂ ਨਿਕਲਣ ਵਾਲੇ ਹੰਝੂਆਂ ਦੇ ਦਰਿਆ ਬਣ ਵੰਜਣ ਮੌਲਾ ਫਰਮੇਨ ਤੇਰੀਆਂ ਹੰਝੂਆਂ ਦੇ ਦਰਿਆ ਮੇਰੀ ਮਾਸੂਮਾ ਭੇਣ ਦੀ ਇੱਕ ਝਿਣਕ ਦਾ ਮੁੱਲ ਹੈ ਮੈਂ ਸਦਕੇ ਜਾਵਾਂ ਮੈਂ ਸਦਕੇ ਜਿਹੜੀ ਰਹਿੰਦਾ ਨੇ ਸ਼ਾਮ ਵਿੱਚ ਰੋ ਰੋ ਕੇ ਦੁਆ ਮੰਗਿਆ ਅੱਲਾਹੁਮਾ ਅਜਲ ਵਫਾਤੀ ਲੋਕ ਜ਼ਿੰਦਗੀ ਮੰਗਦੇ ਨੇ ਕੈਦੀ ਕੈਦੀ ਚੋ ਰਹੀ ਮੰਗਦੇ ਨੇ ਬੀਬੀ ਰੋ ਕੇ ਆਖਿਆ ਅੱਲਾਹ ਮੇਰੀ ਮੌਤ ਨੂੰ ਮੇਰੇ ਕਰੀਬ ਕਰ ਮੈਨੂੰ ਸ਼ਾਮ ਦੀ ਗਰਮੀ ਖਾ ਗਈ ਹੈ ਉਹ ਜ਼ਾਲਿਮ ਮੁਸਲਮਾਨ ਅੱਲਾ ਜਾਣੇ ਕਿਹੜਾ ਮੂੰਹ ਲਿਖੇ ਸੇ ਰਸੂਲ ਨੂੰ ਕਿਤਨਾ ਉਜਾੜੀ ਔਲਾਦ ਅਲੀ ਨੂੰ ਮੈਂ ਲਖ ਜਾਨ ਕੁਰ ਮੁਖਰਾ ਬਸ ਇੱਥੇ ਇੱਕ ਵੈਣ ਸੁਣੋ ਬਹੁਤ ਜ਼ਿਆਦਾ ਪੜ ਗਈਆਂ ਮਾਜ਼ਰਤ ਕਰਕੇ ਵੱਖਰਾ ਮੁਸੱਲਾ ਵੀ ਛੇ ਵੱਖਰੀ ਦੁਆ ਮੰਗੀ ਇਸ ਮੇਰੀ ਆਲੀਆ ਸਹਿਣ ਆਈਏ ਦਿਲ ਨਰਮ ਹੋ ਜਾਵੇ ਤਾਂ ਹੈ ਕਰ ਸੋਹਣੇ ਨਾਲੇ ਹਾਂ ਜਾ ਤੇ ਸ਼ਰੀਆ ਜ਼ਹਿਨ ਚ ਲੈ ਬਹਿ ਇਹ ਬਾਬੁਲ ਹਵਾਏ ਜੀ ਇਹਦੇ ਨਾਲ ਤਵੱਸਲ ਕੀਤਾ ਕਰ ਵਾਸਤਾ ਦਿੱਤਾ ਕਰ ਮੌਲਾ ਹੁਸੈਨ ਕੋ ਉਹਦੇ ਅੱਲਾਹ ਕੋ ਬੀਬੀ ਮਾਸੂਮਾ ਦੀ ਕੈਦ ਦਾ ਦੋ ਕੈਦੀ ਐਸੇ ਜਿਹਨਾਂ ਦੇ ਹੱਥਾਂ ਦੇ ਜ਼ੇਵਰ ਮੈਦਾਨ ਹਾਸ਼ਰ ਵਿੱਚ ਸਨਤ ਦੇ ਤੌਰ ਤੇ ਉਹਨਾਂ ਦੀ ਕੈਦ ਦੀ ਸ਼ਹਾਦਤ ਦੇ ਤੌਰ ਤੇ ਪੇਸ਼ ਸੀ
ਜਨਾ ਕਾਇਨਾਤ ਦੇ ਵਸੀਲਾ ਤੋਂ ਮਾਯੂਸ ਥੀ ਵਈਏ ਇਹਨਾਂ ਦੋ ਕੈਦੀਆਂ ਦੀ ਕੈਦ ਦਾ ਵਾਸਤਾ ਦਿੱਤਾ ਅੱਲਾਹ ਕਨੇ ਰੰਗ ਜੀ ਬਿਸਮਿਲਲਾ ਮੈਂ ਸਦਕੇ ਜਾਵਾਂ ਬੀਬੀ ਮਾਸੂਮਾ ਜਨਾ ਦੁਆ ਮੰਗੀਏ ਮੇਰੀ ਆਲੀਆ ਸਹਿਣ ਆਈਏ ਮਾਸੂਮਾ ਖੈਰ ਤੇ ਅੱਜ ਵੱਖਰੀ ਦੁਆ ਅਮਾ ਤੁਸਾਂ ਤਾਂ ਜਾਣਦੇ ਹੀ ਜੋ ਅੱਲਾਹ ਮੇਰੀ ਦਾਦੀ ਬਤੂਲ ਦਾ ਵਾਸਤਾ ਰੱਦ ਨਹੀਂ ਕਰੇਂਦਾ ਮੈਂ ਅੱਲਾਹ ਨੂੰ ਅੱਜ ਆਪਣੀ ਦਾਦੀ ਸੈਯਦਾ ਦਾ ਵਾਸਤਾ ਦਿੱਤਾ ਦੁਆ ਕਿਹੜੀ ਮੰਗੀ ਵੀ ਇੱਕ ਅੱਧਾ ਦੁਆ ਹੈ ਮੈਂ ਤਾਂ ਬਾਬਾ ਗੁਲੇਂਦੀ ਹੁੰਦੀ ਹਾਂ ਮੈਂ ਅੱਲਾਹ ਨੂੰ ਆਖੀ ਮੈਨੂੰ ਦਾਦੀ ਦੇ ਸਦਕੇ ਤੋਣੀ ਅੱਜ ਤਾਂ ਉਜੜੀ ਨੂੰ ਬਾਬਾ ਮਿਲਾਂ ਅਲੀਆਂ ਦੀਆਂ ਨੂੰ ਪੱਕ ਲੱਗ ਗਈ ਹੈ ਜੋ ਸ਼ਕੀਨਾ ਜਿਹੀ ਸ਼ਹਿਜ਼ਾਦੀ ਬਤੂਲ ਦਾ ਵਾਸਤਾ ਕਦਾ ਰੱਦ ਹੋ ਸਕਦਾ ਮੈਂ ਸਦਕੇ ਜਾਵਾਂ ਲੱਗ ਜਾਣ ਕੁਰਬਾਨ ਕਰਾਂ ਚੁੰਮਦੇ ਰੋਂਦੇ ਸ਼ਹਿਜ਼ਾਦੀ ਕੁਛ ਸਮੇਂ ਸਵਾ ਸਾਲ ਬਾਅਦ ਪਤਾ ਨਹੀਂ ਘੰਟਾ ਸੁੱਤੀ ਹੈ ਜਾਂ ਦੋ ਸੁੱਤੀ ਹੈ ਇਹੋ ਕੋਈ ਸੁੱਤੀ ਹੈ ਜਨਾ ਜਾ ਗਈ ਅੱਖਾਂ ਬੰਦ ਹਨ ਹੱਥ ਬੱਧੇ ਹੋਏ ਹਨ ਦਰਵਾਜ਼ੇ ਦੇ ਮੂਹੇ ਹੈ ਉਹ ਮੇਰਾ ਕੈਦੀ ਬਾਬਾ ਹੈ ਉਹ ਮੇਰਾ ਮੁਸਾਫਿਰ ਬਾਬਾ ਬਾਬਾ ਕਹਿ ਦੇਣ ਦੀ ਦਾ ਸਲਾਮ ਹੋਵੇ ਮਾਸੂਮਾ ਖੈਰ ਹੁਣ ਮੈਨੂੰ ਬਾਬਾ ਮਿਲੇ ਮੇਰਾ ਮੂੰਹ ਚੁੰਮੇ ਆਖੇ ਅੱਜ ਰਾਤ ਤੈਨੂੰ ਜੰਨਤ ਵਿੱਚ ਆਪਣੇ ਸੀਨੇ ਤੇ ਸਮੈ ਸਾਂ ਤੇ ਬਾਬਾ ਲੰਘਾ ਗਈਏ ਵੀ ਮੇਰੇ ਬਾਬੇ ਨੂੰ ਸੰਗ ਮੈਨੂੰ ਨਾਲ ਲਈ ਵਜੇ ਮਾਸੂਮਾ ਦਾ ਖਾਬ ਸੁਣ ਕੇ ਅਲੀ ਦੀਆਂ ਦੀਆਂ ਡਲੀ ਰਾਤ ਨੂੰ ਰੋਣੀਆਂ ਜ਼ਿੰਦਾ ਨੇ ਸ਼ਾਮ ਦੇ ਵਿੱਚ ਜੋ ਅੱਜ ਰਾਤ ਦੀ ਮਹਿਮਾਨ ਹੈ ਹੁਸੈਨ ਦੇ ਸੀਨੇ ਦਾ ਤਾਵੀ ਤੇ ਹੱਲਣ ਸ਼ਾਮ ਦੇ ਦਰ ਦੀਵਾਰ ਇੱਕ ਮਹੀਨਾ ਤਖ਼ਤ ਤੇ ਸੁੱਤਾ ਪਈ ਆਈ ਬੰਦ ਕਮਰੇ ਵਿੱਚ ਨਾਮੁਨਾਸਿਬ ਮਕਾਨ ਤੇ ਮਰਜਲ ਬਹਰੇਨ ਦੇ ਮੋਤੀ ਦਾ ਸਰ ਉੱਤੇ ਰੁਮਾਲ ਤਾਹਿਰ ਨਾਮੀ ਗੁਲਾਮ ਸੀ ਪਈ ਪਾਰਾ ਪਿਆ ਰੇ ਦੇ ਅਤੇ ਮੈਂ ਨਹੀਂ ਰੁਮਾਲ ਹਟਾਇਆ ਆਪੇ ਪਰਵਾਜ਼ ਕਰਕੇ ਰੋਸ਼ਨਦਾਨ ਚੋਂ ਜ਼ਿੰਦਾਨ ਦੇ ਪਾਸੇ ਰੁਖੇ ਇਮਾਮਤ ਫਿਰੇ ਮੈਨੂੰ ਬੜਾ ਬੇਤਾਬ ਕਰੇਂਦਾ ਹੈ ਨਾਲੇ ਮੈਂ ਤੈਨੂੰ ਅਮਾਨਤ ਦੇ ਕੇ ਆਇਆ ਹਾਂ ਤੇ ਬਤਾ ਯਜ਼ੀਦ ਉਹ ਸ਼ਰਾਬੀ ਕਿਤਨੇ ਤੱਕ ਮੇਰੀ ਧੀ ਗੁਰੂ ਐਸੇ ਹੁਸੈਨ ਦੀਆਂ ਅੱਖਾਂ ਵਿੱਚ ਖੂਨ ਡਿੱਟੇ ਟਾਇਰ ਨੂੰ ਆਉਂਦੇ ਜਲਦੀ ਲੈ ਵਨ ਮੌਲਾ ਸੱਜਾਦ ਨੂੰ ਆਖ ਭੇਣ ਨੂੰ ਸਰ ਦੇਵੇ ਦਸ਼ਤ ਚਾਹੇ ਮੌਲਾ ਸੱਜਾਦ ਦੇ ਹੱਥਾਂ ਤੇ ਮੁੱਦਤ ਬਾਅਦ ਕੈਦੀ ਪੁੱਤਰ ਸ਼ਹੀਦ ਬਾਂਬੇ ਦਾ ਇਸਤਕਬਾਲ ਕੀਤੇ ਬਾਬਾ ਖੈਰ ਏ ਹਾਂ ਖੈਰ ਸੱਜਾਦ ਤੇਰੋ ਖੈਰ ਹਾਂ ਬਾਬਾ ਖੈਰ ਬਾਜ਼ਾਰ ਦਰਬਾਰ ਗੁਜ਼ਰ ਗਏ ਬਾਬਾ ਜ਼ਿੰਦਾਨ ਵਿੱਚ ਆ ਗਏ ਸੱਜਾਦ ਮੇਰੀਆਂ ਭੈਣਾਂ ਬਾਬਾ ਸਾਡੇ ਰੱਲੇ ਕਹਿ ਦੇਣ ਤੇ ਮੇਰੀ ਮਾਂ ਸੋਮਾ ਬਾਬਾ ਤੁਹਾਨੂੰ ਯਾਦ ਕਰਕੇ ਬੜਾ ਰੋਂਦੀ ਹੈ ਮੈਂ ਸਦਕੇ ਕਿਤਾਬ ਦਾ ਨਾਮ ਹੈ ਮੁਸਾਵਰੇ ਸ਼ਾਮ ਅਲਾਮਾ ਹਸਨੈਨ ਸਾਹਿਬ ਕੀ ਮੁਲਤਾਨ ਵਾਲੇ ਬਿਸਮਿਲ੍ਲਾ ਦਾ ਸਵਾਬ ਹੋਵੇ ਵਕੀਲ ਆਲੇ ਮੁਹੰਮਦ ਹਨ ਮੌਲਾ ਕਰਵਟ ਕਰਵਟ ਜੰਨਤ ਨਸੀਬ ਕਰੇ ਉਹਨਾਂ ਨੇ ਜੁਮਲਾ ਨਕਲ ਕੀਤੇ ਮੌਲਾ ਸੱਜਾਦ ਸਾਰੀਆਂ ਬੀਬੀਆਂ ਨੂੰ ਇਸ਼ਾਰਾ ਕੀਤੇ ਪਿਓ ਤੇ ਧੀ ਦੀ ਆਖਰੀ ਮੁਲਾਕਾਤ ਏ ਤੁਸੀਂ ਸਬਰ ਕਰਨੇ ਪਿਓ ਤੇ ਧੀ ਦੇ ਨਾਲ ਦੇ ਰਿਸ਼ਤੇ ਹੋਣੇ ਤੁਸੀਂ ਰੋਣੀਆਂ ਗਲਤ ਸਕੀਨਾ ਵੀ ਰੋਸ ਮੈਂ ਸਦਕੇ ਜੋ ਆਖਰੀ ਮੁਲਾਕਾਤ ਹੁਣੇ ਮੇਰਾ ਬਾਬਾ ਮਿਲਣੇ ਤੇ ਮਾਸੂਮ ਆਈ ਦੇ ਨਾਲ ਲੱਗੀ ਵੈਸੀ ਜੀ ਬਿਸਮਿਲਲਾ ਮੈਂ ਸਦਕੇ ਜਾਵਾਂ ਮਾਸੂਮ ਮੈਂ ਲੱਗ ਜਾਣ ਕੁਰਬਾਨ ਮਾਸੂਮ ਆਈ ਦੇ ਨਾਲ ਲੱਗੀ ਵੈਸੀ ਮੈਂ ਲੱਗ ਜਾਣ ਕੁਰਬਾਨ ਕਰਾਂ ਸਾਹਮਣੇ ਬਣ ਕੇ ਜਿਵੇਂ ਨਿਮਾਜ਼ੀ ਤੇ ਸ਼ੌਹ ਦੀ ਹਾਲਤ ਬਾਂਧੇ ਨਾ ਮੇਰੇ ਇਮਾਮ ਨੇ ਤਸ਼ਤ ਰੱਖੇ ਬੀਬੀ ਨੇ ਅੰਗੋਸ਼ਤ ਬਦਨ ਦਾਨ ਡਿੱਠੇ ਇੱਕ ਦਫ਼ਾ ਤਸ਼ ਦੋ ਵੱਧ ਸੱਜਾਦ ਦੋ ਵੱਧ ਤਸ਼ ਦੋ ਵੱਧ ਮੇਰਾ ਰੋ ਦਿੱਤੇ ਬੀਬੀ ਮਾਸੂਮ ਅਕਲ ਮਾਰ ਗਿਆ ਜੇ ਕੈਦੀ ਤੇ ਮਜਬੂਰ ਵੀਰ ਮੈਂ ਤੇਰੇ ਤੇ ਖਾਣੇ ਦੀ ਫਰਮਾਇਸ਼ ਤਾਂ ਨਹੀਂ ਕੜੀਆਂ ਵਾਲੇ ਹੱਥਾਂ ਨਾਲ ਤਸ਼ ਤੋਂ ਰੁਮਾਲ ਹਟਾ ਗਿਆ ਜਨ ਮਾਸੂਮ ਗੌਰ ਨਾਲ ਲੈ ਖਾਣਾ ਨੀ ਵੀ ਬਾਬਾ ਮਿਲਣ ਆਏ ਜਿਹੜੇ ਸਾਹਿਬ ਔਲਾਦ ਧੀਆਂ ਵਾਲੇ ਪਿਓ ਬੈਠਣ ਦੁਆ ਪਿਆ ਕਰੇ ਨਾ ਅੱਲਾ ਨਾ ਕਰੇ ਕਿਸੇ ਪਿਓ ਦੀ ਧੀ ਔਖੀ ਹੋਵੇ ਜਨਾ ਕਿਸੇ ਦੀ ਧੀ ਤੇ ਰੁਕਾਵੇ ਬਿਰਾ ਪੁੱਛਣ ਕਿਉਂ ਰੋਣੀ ਏ ਆਦੀਏ ਮੈਂ ਬਾਬੇ ਨੂੰ ਦੱਸੇ ਸਾਂ ਚਾਚੇ ਪੁੱਛਣ ਕਿਉਂ ਰੋਣੀ ਏ ਆਦੀਏ ਬਾਬੇ ਨੂੰ ਦੱਸੇ ਮਾਂ ਪੁੱਛਣ ਕਿਉਂ ਰੋਂਦੀ ਵਧੀਏ ਆਦੀਏ ਬਾਬੇ ਨੂੰ ਦੱਸੇ ਸਾਂ ਸਵਾ ਸਾਲ ਬਾਅਦ ਮਾਸੂਮਾਂ ਨੂੰ ਬਾਬਾ ਮਿਲੇ ਪਿਓ ਦੇ ਗੱਲ ਤੇ ਗੱਲ ਰੱਖ ਕੇ ਆਦੀਆਂ ਅੱਖਾਂ ਖੋਲ ਮੈਂ ਉਹ ਮਦੀਨੇ ਵਾਲੀ ਸਕੀਨਾ ਮਦੀਨੇ ਵਿੱਚ ਵੀ ਰਿਟਾਵੇ ਸ਼ਾਮ ਵਿੱਚ ਵੀ ਦੇਖ ਤੇ ਦੁੱਖ ਸੁਣਾਉਣੇ ਸ਼ੁਰੂ ਕੀਤੇ ਪਹਿਲਾ ਵੇਣ ਹੁਸੈਨ ਦੀ ਧੀ ਕੀਤੇ ਰੋ
کے عجیم دختران شامی برقالین سر گزارن بابا شام دے رئیسان یدیاں نرام تیرے شمی بستر لاکے سمدین میں تیرے سینے تے سمن دیے لکا مٹیاں تے سمدی ودیاں دوجا وین کی تے بابا شام دے امیرہ دیاں دیاں سارا دی تھنڈے تے مٹے شربت پینیے تیری امامت دی قسمیں ساکو ترے ترے دیارے پیوان دا پانی نینے دے جی بسم اللہ میں سر کے جاؤں تیاری کل نرال کے مکان نے بھی تیجا وین اللہ جانے شام اچھ ہوا گھل دیئے یا کوئی نا بابا جتا سا کہے دے سم کوئی نہیں لگ دی شد آب اس تو خانہ میریاں ہریاں پانی بڑھ گئی ہیں چوتھا یوریاں وین کی تسری دیاں دیاں زندان دیاں دیوارا ناشت کرا ماری ہیں رو کے آدھی آنکھا کھول میں تیرے سینے تے سمڑا لے دیاں من پیرے ناتوانا ओ बाबा मैं चार साल विच बुढ़ी थी गया ओ बाबा मेरी कमर झुक गई है बाबा मेरी अखा दी बिरई मुक गई है ओ बाबा मैं छोटी जी टेक ते टुर दिया मेरो मेरे पलाने उठते सफर करे दे जालिम उठन ताजिया ना मरे ने चाबक मैं को लगदा رو رو کے پیان دیے دھی رل گئی ہے وچ سفران دے اس مت دا پاک نگینا میں کو چھوٹی کہہ دینا ہوا دینا میں نہ بھول گئے نام سکینا اکبر دے بابے دی آخری بین اکھا کھولین رو کے آدھے نہیں کربلا تو گھن کے زندان شام تئی جڑا وڈا دکھ پہنچے درسا بابا برداشت نہ کرے سے سیدہ دے داستہ سی رو رو کے پیان دیا علی اکبر دی جاگیر چھ بابا میں کچھ مرتا ماد